मैं तेन बड़ा समझाया भी आया मेरे नाल कहता नहीं मैं पैसे दे के पेट्रोल पंप के काम वेख के आया जी आरबी स्टेट तो बैक साइड से जाके मेरे भरा ने कृपाना मार मार के मूह पाड़ता मैं ओदा गुट बनया तो गुट दो मेरी नाल है गए चाह पीन दे दोवें चाह पीद्या पीद्या उड़ू चल गया तो मैं अड़मू हो गया कहता मैं आया जा पेट्रोल पंप के पैसे दे के काम वेख के मैं ठीक आ मैनू भी पता है मेरे भरा ने वास नहीं आना मैं जान नहीं देना झगड़ा आडा कि आड़ा ये कदी कि लड़े मेरी ना ही वो कदी लड़िया ना ही अं लड़िया समझाता हाँ भी पुत ना लड़िया करो दुनिया बड़ी बाड़ी बच के रहा करो दुनिया मेरे भरा ही लगी चुक गए मंग साड़ी ये हुई है मेरी ते मारो रो के रात की अद्धी हो गई ओदा पंजां सालां दा बेटा एक निकाया उदू बेचारा की करता रो दिया रात का उदू बगैर रहिंदा नहीं ओ घर च विशेष सत्थर ते बीबियां वालों पाए जा रहे उची उची बैन तस्वीर अमृतसर के फतेहगढ़ चूड़िया इलाके दियां ने जिन्हां दे घर का चिराग बुझ गया है। दरअसल इस घर के नौजवान पुत नूं किसी व्यक्ति ने बेसमेंट पुटन का काम देखने लई फोन ते बुलाया। इस तों बाद उसका कुछ व्यक्तियों ने रल के किरपाना मार के कतल कर दिता जिस तों बाद परिवार का रो रो के बुरा हाल है। मृतक नौजवान परमजीत दे भरा ने रोंदे हुए दस्या कि उन्हां दी किसी नाल भी कोई रंजिश नहीं है। उन्हें कहा कि वह दोवें भरा चाह पी रहे सी इस समय एक फोन करके उसके भरा नूं धोखे दे नाल बुलाया गया जिस तों बाद कुछ व्यक्तियों ने उसका कतल कर दिता। हांजी की नाम जी? मेरा नाम जगजीत सिंह। की गल होई? मेरे भरा ने मैं ठाकर की स्टेट च ही कम कर दिया मैं मिट्टी पदरी कर दिया मेरे लागे बेटा चाह लै गया आया मैं कहता मैं कम वेखा जरा मेरे सामने फोन आया उन्हें कॉल की वो कहता भी कदों आएगा इन्हें कहा भी मैं बस पंजा मिनट आ गया हाँ कहता किन्ने रुपये स्केयर पुट लेंदे बेसमेंट पुटनी आ इन्ना नहीं दस्या कितने पुटनी आनू धोखे के नाल कहते इतने आ जा मैं कहता जगो तू घर चल मैं आया ही मैं काम लभ गया सवेरे काम की चाल नहीं हैगी मैं चल ठीक है तू लभ्या कोई नहीं काम कहता मैं पंजा मिनट तेरे को घर आया ही मेरे सामने उन्होंने फोन आया उन्होंने कहा भी कहता कल्ला आएगा वो कहता आओ मैं कल्ला आऊँगा कहता मैं काम करने वाला बंदा मैं कल्ला ही रहना तो कल्ला हूँ नाल फौज लैके आनी है इन्नी गल की उन्हें फोन करता मैं मैंने कोई खराबी आ पी जनू कोई पैसों की लड़ आ कहता कैन पैसों की लड़ आ मैं बंदा जान पछाण वाला आ मैनू उदो शक होया मैं बंदा जान पछाण वाला ये कहता आओ जान पछाण वाला बंदा मेरे मैनू नहीं पर पता भी जान पछाण वाला या नहीं जान पछाण वाला या उदा क्या इन्हें मैं तेन बड़ा समझाया भी आया मेरे नाल कहता नहीं मैं पैसे दे के पेट्रोल पंप के काम वेख के आया जी आरबी स्टेट तो बैक साइड से जाके मेरे भरा ने कृपाना मार मार के मूह पाड़ता मैं ओदा गुट बनया तो गुट दो मेरी नाल है गए तेरे वाग मेरे वाग पिया पर की पता सी गाड़ी वाग भी मेनू उन्हें पता नहीं झूठ पाया सच बोला मेनू कहता मेरे वाग पिया पर मैनू नहीं पता मैं कह दिया मैं सतार तेरू पूत कम रोज ही आते हूँ भी आया फिर भी मेरे दस दे मेनू दस के क्या चंगा भला मेरे लागे बह गए गल इदा चाह पीन दे दोवें यार चाह पीद्या पीद्या उड़ू चल गया तो मैं अड़मू हो गया कहता मैं आया जा पेट्रोल पंप के पैसे दे के कम वेख के मैं ठीक आ मैनू भी पता है मेरे भरा ने वास नहीं आना मैं जान नहीं देना मेरा हीरे वर्गा भरा मेरा सारा कुछ छड़ के चल गया कारोबारी सिर ते झगड़ा आडा कि लड़े मेरी
ਨਾ ਹੀ ਉਹ ਕਦੀ ਲੜਿਆ ਨਾ ਹੀ ਲੜਿਆ ਨੂੰ ਸਮਝਾਉਂਦਾ ਹੁੰਦਾ ਵੀ ਪੁੱਤ ਨਾ ਲੜਿਆ ਕਰੋ, ਦੁਨੀਆਂ ਬੜੀ ਬਾੜੀ ਬਚ ਕੇ ਰਿਹਾ ਕਰੋ, ਦੁਨੀਆਂ ਮੇਰੇ ਭਰਾ ਨੂੰ ਹੀ ਲੈ ਗਈ ਚੁੱਕ ਕੇ। ਮੰਗੇ ਉਹੀ ਕਰਦੇ ਆ ਵੀ ਸਾਹ ਮੇਲਾ ਚਾਹੀਦਾ ਮੇਰੇ ਭਰਾ ਦੇ, ਜਿਹਨੇ ਮਾਰਿਆ ਉਹ ਲੱਭਣੇ ਚਾਹੀਦੇ ਆ। ਮੰਗ ਸਾਡੀ ਇਹ ਹੋਈ ਆ, ਮੇਰੀ ਤੇ ਮਾਰੋ ਰੋ ਕੇ ਰਾਤ ਦੀ ਅੱਧੀ ਹੋ ਗਈ ਓਏ। ਕਿਹੋ ਜਿਹਾ ਜ਼ੁਲਮ ਕੀਤਾ, ਉਹਨੂੰ ਸੱਟਾਂ ਲਾ ਜਾਂਦੇ, ਉੱਦਾਂ ਗੁਜੀਆਂ ਲਾ ਜਾਂਦੇ, ਪਰ ਜਾਦੋ ਨਾ ਮਾਰਦੇ। ਉਹਦਾ 5 ਸਾਲਾਂ ਦਾ ਬੇਟਾ ਇੱਕ ਨਿਗਾਹ ਆ, ਉਹਨੂੰ ਵਿਚਾਰਾ ਕੀ ਕਰਦਾ ਰੋ ਦਿਆ ਰਾਤ ਦਾ, ਉਦੋਂ ਬਗੈਰ ਰਹਿੰਦਾ ਨੀ ਉਹ। ਹਾਂਜੀ ਅੰਕਲ ਜੀ, ਕੀ ਨਾਮ ਜੀ? ਸੁਰਿੰਦਰ ਸਿੰਘ ਜੀ। ਅਤੇ ਕੀ ਗੱਲ ਹੋਈ? ਇਹ ਆਪਣਾ ਪੈਟਰੋਲ ਪੰਪ 'ਤੇ ਪੈਸੇ ਦੇਣਗੇ, ਟੈਲੀਫੋਨ ਆਏ, 2-3 ਟੈਲੀਫੋਨ ਆਏ ਇਹਨੂੰ ਵੀ ਕੰਮ ਵੇਖ ਲਾ। ਕੰਮ ਵੇਖਣ ਗਿਆ ਮਤਲਬ ਬੇਸਮੈਂਟ ਦਾ, ਉੱਥੇ ਗੜੀ ਗਿਆ ਜਦੋਂ ਤਾਂ ਮਤਲਬ ਬੰਦੇ ਖਲੋਤੇ, ਇੱਕ ਨੇ ਖੜਿਆ ਨਾਲ ਅਤੇ 5 ਜਣੇ ਉੱਥੇ ਮਤਲਬ ਹਥਿਆਰ ਲੈ ਕੇ ਖਲੋਤੇ, ਕਿਰਪਾਨਾਂ ਲੈ ਕੇ, ਉਹਨਾਂ ਵੱਢਤਾ ਉਹਨੂੰ। ਲੁੱਟ ਖੋ ਕੋਈ ਰੰਜਿਸ਼ ਨਹੀਂ, ਪੁਰਾਣੀ ਰੰਜਿਸ਼ ਸਾਡੀ ਕਿਸੇ ਨਾਲ ਕੋਈ ਨਹੀਂ ਹੈਗੀ। ਮਤਲਬ ਉਹ ਲੁੱਟ ਖੋ ਵੀ ਕਰਕੇ ਲੈ ਗਏ, ਉਹਦੀ ਕੋਈ ਮਤਲਬ ਪੈਸਾ ਪੂਹਾ ਉਹਦੀ ਜੇਬ 'ਚ ਕੋਈ ਨਹੀਂ ਨਿਕਲਿਆ। ਨਾ ਕੋਈ ਵਾਕਫ ਨਹੀਂ ਸਾਡੇ, ਅਣਪਛਾਤੇ ਸੀ ਮਤਲਬ। ਤੇ ਕੰਮ ਦੇ ਸਿਲਸਿਲੇ 'ਚ ਹੀ ਗਿਆ ਸੀ? ਕੰਮ ਦੇ ਸਿਲਸਿਲੇ 'ਚ ਗਿਆ। ਅਤੇ ਕਿੱਥੇ ਕਰਕੇ ਤੁਹਾਨੂੰ ਮਿਲੀ ਸੀ ਰਿਪੋਰਟ? ਸਾਨੂੰ ਤਾਂ ਮਤਲਬ ਇੱਥੋਂ ਮਤਲਬ ਜਦੋਂ ਗਏ ਹਾਂ ਸਾਨੂੰ ਪਤਾ ਲੱਗਾ ਅਤੇ ਪਹੁੰਚੇ ਉੱਥੇ, ਜਾ ਕੰਮ ਦਾ ਰੌਲਾ ਪਿਆ ਅਤੇ ਦੂਜੇ ਬੱਚੇ ਜਿਹੜੇ ਆ ਉਹ ਮਗਰ ਪਹੁੰਚ ਗਏ, ਉਹਨਾਂ ਨੂੰ ਪਹਿਲਾਂ ਪਤਾ ਲੱਗ ਗਿਆ ਸੀ। ਰਿਪੋਰਟ ਵਗੈਰਾ ਲਗਾਈ ਪੁਲਿਸ ਨੂੰ? ਕੋਈ ਲਿਖਾਈ ਪੁਲਿਸ ਨੂੰ ਰਿਪੋਰਟ ਵਗੈਰਾ? ਹੁਣ ਮੰਗ ਕੀ ਕਰਦੇ ਜੀ? ਮੰਗ ਇਹ ਹੋਈ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਗਿਆ, ਅਤੇ ਇਹੋ ਜਿਹੇ ਵੀ ਕਾਨੂੰਨੀ ਕਾਰਵਾਈ 'ਚ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਬਹੁਤ ਜ਼ਿਆਦਾ। ਸਾਡਾ ਤਾਂ ਪੁੱਤ ਚਲੇ ਗਿਆ, ਹੋਰ ਨਾ ਨਾ ਬਣਾ ਕਰਨ ਇੱਦਾਂ। ਕਿਸੇ 'ਤੇ ਸ਼ੱਕ ਵਗੈਰਾ? ਸ਼ੱਕ ਅਜੇ ਤਾਂ ਕਿਸੇ 'ਤੇ ਸ਼ੱਕ ਨਹੀਂ ਆ। ਦੂਜੇ ਪਾਸੇ ਮੌਕੇ 'ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ, ਜਦਕਿ ਉਹਨਾਂ ਕਿਹਾ ਕਿ ਪੁਲਿਸ ਟੀਮਾਂ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਜਲਦ ਹੀ ਮੁਲਜ਼ਮਾਂ ਨੂੰ ਕਾਬੂ ਕਰਕੇ ਸਖ਼ਤ ਕਾਰਵਾਈ ਕੀਤੀ ਜਾਵੇਗੀ। ਏਐਸਏ ਜੁਗਲਕਿਸ਼ੋਰ, ਚੌਂਕੀ ਇੰਚਾਰਜ ਬਲਕਲਾਂ। ਕੱਲ੍ਹ ਮਿਤੀ 21/11/2022 ਨੂੰ ਪਰਮਜੀਤ ਸਿੰਘ ਪੁੱਤਰ ਸੁਰਿੰਦਰ ਸਿੰਘ ਵਾਸੀ ਨੰਗਲੀ, ਜੋ ਕਿ ਜਿਸਬੀ ਨਾਲ ਮਿੱਟੀ ਪੁੱਟਣ ਦਾ ਕੰਮ ਕਰਦਾ ਸੀਗਾ, ਜਿਸ ਨੂੰ ਕੁਛ ਅਣਪਛਾਤੇ ਵਿਅਕਤੀਆਂ ਨੇ ਮਿੱਟੀ ਪੁਟਾਉਣ ਦੇ ਬਹਾਨੇ ਨਸ਼ਹਿਰਾ ਨਵੀਂ ਕਲੋਨੀ ਜਿੱਥੇ ਬਣ ਰਹੀ ਆ ਉੱਥੇ ਬੁਲਾ ਕੇ ਤੇਜ਼ ਧਾਰ ਹਥਿਆਰਾਂ ਨਾਲ ਸੱਟਾਂ ਮਾਰ ਕੇ ਕਤਲ ਕਰਤਾ। ਹਜੇ ਨਹੀਂ, ਨਾਮਲੂਮ ਵਿਅਕਤੀ ਹੈ। ਨਹੀਂ ਕੋਈ ਕੈਮਰਾ ਉੱਥੇ, ਕੋਈ ਕੈਮਰਾ ਨਹੀਂ ਹੈਗਾ ਜੀ। ਨਵੀਂ ਕਲੋਨੀ ਪਲਾਟਾਂ ਦੇ ਵਿੱਚ ਆ, ਇਹ ਕਲੋਨੀ ਬਣ ਰਹੀ ਆ, ਪਰ ਫਿਰ ਵੀ ਅਸੀਂ ਆਪਣੇ ਤੌਰ 'ਤੇ ਭਾਲ ਕਰ ਰਹੇ ਹਾਂ। ਸਿਵਲ ਹਸਪਤਾਲ ਸਾਡੀਆਂ ਟੀਮਾਂ ਸਰ ਸਾਰੇ ਪਾਸੇ ਹੀ ਨਿਕਲੀਆਂ। ਐਸ ਐਚ ਓ ਸਾਹਿਬ ਸਾਡੇ ਸਵੇਰ ਦੇ ਹੀ ਇਸੇ ਕੰਮ 'ਚ ਗਏ ਆ, ਹੋਰ ਟੀਮਾਂ ਜਿਹੜੀ ਫੋਰੈਂਸਿਕ ਸਾਇੰਸ ਦੀਆਂ ਉਹ ਵੀ ਟੀਮਾਂ ਆਈਆਂ ਸਾਡੀਆਂ, ਸੀ ਏ ਸਟਾਫ ਦੇ ਵੀ ਮਤਲਬ ਕਰਮਚਾਰੀ ਸਾਡੇ ਮਤਲਬ ਫੋਟੋ 'ਚ ਖੰਘਾ ਰਹੇ ਰੋਡ ਤੋਂ ਉੱਤੋਂ। ਉਹਦੀ ਉਮਰ ਕੋਈ 29 ਸਾਲ ਹੈ। ਨਹੀਂ ਕੋਈ ਵਜ੍ਹਾ ਨਹੀਂ ਦੱਸਿਆ, ਉਹਨਾਂ ਨੂੰ ਬਿਆਨਾਂ 'ਚ ਨਹੀਂ ਦੱਸਿਆ ਕੋਈ ਵਜ੍ਹਾ ਨਹੀਂ। ਕਹਿੰਦੇ ਕੋਈ ਦੁਸ਼ਮਣੀ ਨਹੀਂ, ਪਰਿਵਾਰਕ ਮੈਂਬਰਾਂ ਨੇ ਕਹਿੰਦੇ ਵੀ ਇਹਦੀ ਕੋਈ ਦੁਸ਼ਮਣੀ ਨਹੀਂ ਕਿਸੇ ਨਾਲ ਹੈਗੀ ਜੀ। ਫਿਰ ਵੀ ਅਸੀਂ ਆਪਣੇ ਤੌਰ 'ਤੇ ਕਾਹੀ ਭਾਲ ਕਰ ਰਹੇ ਹਾਂ, ਸਾਰੀਆਂ ਟੀਮਾਂ ਨਿਕਲੀਆਂ ਨੇ, ਫੋਟੋ ਕਢਾ ਰਹੀਆਂ ਨੇ, ਹੋਰ ਰੇਡੀਓ ਕਰ ਰਹੇ ਹਾਂ ਮਾੜੇ ਬੰਦਿਆਂ ਦੇ ਜਿਹੜੇ ਮਾਂ ਦੇ ਅਨਸਰ ਜਿਹਨਾਂ ਸ਼ੱਕ ਹੈ ਕੋਈ। ਦੱਸਦੀ ਕਿ ਇਹ ਕੋਈ ਅਜਿਹਾ ਪਹਿਲਾ ਮਾਮਲਾ ਨਹੀਂ ਹੈ, ਆਏ ਦਿਨ ਪੰਜਾਬ ਭਰ 'ਚ ਦਿਨ ਦਿਹਾੜੇ ਕਤਲ ਕਰਨ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ, ਜਿਸ ਲਈ ਲੋਕਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਅਤੇ ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ। ਬੀਤੇ ਕੱਲ੍ਹ ਵੀ ਇਸੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ, ਜਦੋਂ ਕਿ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਨਾਲ ਨਿੱਜੀ ਦੁਸ਼ਮਣੀ ਨਹੀਂ ਹੈ, ਕਿਤੇ ਨਾ ਕਿਤੇ ਲੁੱਟ ਖੋਹ ਦੀ ਨੀਅਤ ਦੇ ਨਾਲ ਉਹਨਾਂ ਦੇ ਜਵਾਨ ਪੁੱਤ ਦਾ ਕਤਲ ਕੀਤਾ ਗਿਆ ਹੈ। ਫਿਲਹਾਲ ਇਸ ਮਾਮਲੇ 'ਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹਦਾ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, ਪੰਜਾਬੀ ਲੋਕ ਚੈਨਲ।